रसना जब भी है एक ना
Yeah.
गोद खोल के बैठी है। कोई आ जाए, रात पर कबीर जी का एक सब्जेक्ट सी, जिंदे विच एक सवाल खड़ा होया सी। मैं बस की तुसी सवाल कोई गुना नहीं, सवाल ही ज्ञान नू चढ़न देता। सवाल की खड़ा होया सी बाबा कबीर, एक पासे ए आख रहे ने कबीर गर्ब ना कीजिए देही देख सुरंग, खूबसूरत तेनू देही मिली हंकार न का अज काल कर जाऊंगी, अज काल विच तेनू छड़नी पै जानी है ते छड़ेगा भी सुभाविक है, जो काचरी भयक जिमें सप कुछ छड़ दिंदा है। इंदा मतलब कुछ सप नहीं, रात दा इस सवाल सीखना है। गुरबाणी विचों ही इस गुरबाणी के किसी मसले में चंगी तरह हो गया कुछ सप नहीं, कुंज ने कदी डंग नहीं मारना, कुंज विच जहर भी कोई नहीं, जदो सप लंघ जाए कुंज नू कदे किसे ने मारिया, कुंज दुश्मन नहीं, कुंज सज्जन नहीं, कुंज नू कोई पालदा नहीं, सप नू पालन वाले पालदे नहीं। गल तो सप दी है कि कुंज की कोई वैल्यू नहीं कुंज की, जो सप विचों निकल गए बाकी तक इन्हें मतलब सप होर चीज है कुंज होर चीज है। पर एक ख्याल करो, जे सप नहीं तो कुंज भी कोई नहीं। मैं अजे तक याद है जे किसी वेड़े कच्चे उदो घर होंगे सर, घर के किसी कोने में कित कुछ पई किसी को दिस पैनी ना, लोगों को फिक्र पै जाना इतने जरूर सप है, दिसनी कुंज याद रखा। घर के किसी कोने वेड़े में जे किसी को कुंज दिस पैनी ना सप की, उन्हें उस वेड़े की छानबीन शुरू कर देनी, सिपाहियों को बुलाना भी इतने सप जरूर है, ऐसे थोड़ा कुंज आ गई। सप ते कुंज दा रिश्ता, जिथे सप है उथे कुंज जरूर आए, ते जिथे कुंज है उथे सप जरूर आया है, एक रिश्ता। हुण सप ते कुंज दा रिश्ता है वखरे वखरे, कर्म भी वखरे वखरे, कुछ को ना सप वाला डंग है ना सप वाली जहर है, पर हिस्सा है सप दा, उनका प्रतीक। ते रात वाला बाबा कबीर जी का पहला श्लोक सी, कबीर गर्व न कीजिए देही देख सुरंग, आज काल तज जाओगे जो कांचरी भुयंग, जिवें सप कुंज छड़ दिंदा है एवें तैनू दे छड़नी पएगी। दे दी कोई वैल्यू कुंज वालों नाल बराबर ते इक लफ्ज आए सन वी जे दे दी कोई वैल्यू नहीं, दे कुछ भी नहीं एक कुंज है, दूजे पासे ए भी लफ्ज मुकाबले आ गया सर जिंदा ए शब्द सी, कि देवते भी
गुरु सेवा ते भगत कमाई भावे मानस नहीं पाई इस नहीं को सिमरे देव सो देही पर हर की सेव इनका मतलब बड़ी कीमती चीज है बड़ी वैल्यूबल चीज है। मैं इस स्थापित न जाऊं आपको कि रात में हो पर अंदर में एक सवाल खड़ा हो गया सी की कारण है एक पास से देनु निगुना आंख है माटी माटी हुई है एक रोमन हारे की कमर तू काया मैं रुदी देखी जो तन मिट्टी तब अकबीर जी ने आखिर अकबीर अधूर स्वर जोर से के पुरिया बांधे दे दिवस चार को पेखना तके की थे कोई नहीं ते दूजे पास ये कह देता भई प्राप्त मानुख दे हो या गोविंद मिल नहीं ए तेरी मरिया है तो जरूरी रस्ता इन दे बिना तू मिल ही नहीं सकन इन्हीं के लिए रब नु मिलन दा रस्ता दरवाजा है इन दे बिना मिल नहीं सकन बड़ी फिर वैल्यू जिन दे राही रब मिलता है इन दी वैल्यू मसला ऐसी अगले श्लोक विच एक फैसला कीतो सने भी ओ ए के जिस देही दा एक पक्ष ए है के वो कुछ भी नहीं दूजा पक्ष ए है के जे तू सिमरन करना है जे नाम जपना है जे ज्ञान हासिल करना है ते ओ इस देही दा है रात दे मतलब लड़ी बात ना जोड़ना चाहिए मनुखा दे रहे उठे लगभग आए सब कि ये पशु देख बाकी सारे गुण तेरे डालो कितने ज्यादा एक कोई मुश्किल है ना कि पशु को ज्ञान नहीं तेरे डालो बलवान ज्यादा है वो कहा खा के अमृत वर्गा दूध देता है तेरे को वो भी बढ़ियाई कोई नहीं तेरे नालों खूबसूरत है उच्चियां उड़ानियां ला सकता तू जाना होवे किते उड़ के ते तेरे जहाज दा सहारा लेना पैंदा पंछी नूं कोई लोड़ नहीं उड़ानियां भी ला सकता हुण ओह अपना घर बनाने लई किसे कारीगर दी भी लोड़ नहीं ओह अपने आले ने अपनी आले अपने लई खुड़ा आप ही बना लैंदा सारे गुण ने उहनां विच गुण है वो है कि तेरे अंदर ज्ञान टिकाया जा सकता है सूझ बूझ टिक सकती जे कोई लखा भी कोतरियां करा लवे कोल किसे पशु देते उन आखे भी ज्ञान हो जाए बिल्कुल कोई नहीं किसे जानवर दे कोल किसे दयाल में कोल जिन्हें मर्जी कोतरियां करा लो जिन्हें मर्जी गायत्रियां ने पाठ करा लो जिन्हें मर्जी वेदा ने पाठ शास्त्रां दे पाठ कुछ नहीं फर्क पैना तैनू पर फर्क पै सकता है जिन्ने ग्रंथ बने ने जिन्ने धर्म शास्त्र बने ने वो मनुख नु सुधारण लई बने ने जानवरां नु सुधारण लई नहीं ऐस लई लोड़ है मनुखा जन्म दी मसला इस इहदा मतलब दोहां चीज़ां विच इक जिहड़ा फर्क है जिहड़ा दोहां चीज़ां नु जोड़दा है उस निगुणी जी चीज मिट्टी दी बनी हुई देह नु भी वैल्यूएबल बनांदा है ओ है ज्ञान ज्ञान मैं चाहता सोने समस्या नु तो गई हम तो अरे सामने शब्द आया आगे जी के साथ
ਵਿੱਚ ਕਿਉਂਕਿ ਗੁਰਬਾਣੀ ਅੰਦਰ ਇਹਨੂੰ ਜੀਵਾ ਦਾ ਨਾਮ ਗੁਰਬਾਣੀ ਨੇ ਵੀ ਦੇ ਦਿੱਤਾ। ਰਸਨਾ ਅਸਲੀ ਜੀਵਾ ਆਖਣੇ ਜ਼ਬਾਨ ਵੀ ਆਖਣੇ ਬੋਲੀਆਂ ਵੀ ਕਰ। ਹੁਣ ਇੱਥੇ ਇੱਕ ਸਵਾਲ ਉਹ ਰਾਤ ਵਾਲਾ ਫਿਰ ਖੜਾ ਕਰ ਲਈਏ। ਰਸਨਾ ਨੂੰ ਗਾਉਣ ਲਈ ਵੀ ਆਖਿਆ, ਰਸਨਾ ਦੇ ਰਾਹੀਂ ਜਪਣ ਲਈ ਵੀ ਆਖਿਆ। ਗੁਰੂ ਨੇ ਬਾਣੀ ਵਿੱਚ ਇੱਥੋਂ ਤੱਕ ਆਖ ਦਿੱਤਾ, ਕਹਿਣ ਲੱਗੇ ਰਸਨਾ ਰਾਮ ਸਭ ਕੋਈ ਕਹੇ। ਦੁਨੀਆਂ ਦੇ ਬਹੁਤੇ ਲੋਕ ਜਿਹੜੇ ਨੇ ਰਸਨਾ ਕਰਕੇ ਰਾਮ ਰਾਮ ਕਹਿੰਦੇ, ਭਾਵੇਂ ਵਾਹਿਗੁਰੂ ਵਾਹਿਗੁਰੂ ਕਹਿੰਦੇ, ਭਾਵੇਂ ਅੱਲਾ ਅੱਲਾ, ਆਖਰ ਤਾਂ ਜ਼ਬਾਨ ਕੰਮ ਕਰਦੀ। ਜਿਹਦੀ ਜ਼ਬਾਨ ਨਹੀਂ ਉਹ ਰਾਮ ਵੀ ਨਹੀਂ ਕਹਿ ਸਕਦਾ, ਵਾਹਿਗੁਰੂ ਵੀ ਨਹੀਂ ਕਹਿ ਸਕਦਾ। ਜਿਹਦੀ ਜ਼ਬਾਨ ਨਹੀਂ ਉਹ ਅੱਲਾ ਖੁਦਾ ਦਾ ਨਾਮ ਵੀ ਨਹੀਂ ਲੈ ਸਕਦਾ। ਆਖਰ ਤਾਂ ਰਸਨਾ ਦੀ ਲੋੜ ਹੈ। ਪਰ ਕਿਹੜੀ ਅਜੀਬ ਗੱਲ ਹੈ, ਜੇ ਸਜ਼ਾ ਵੀ ਮਿਲੀ ਹੈ ਤੇ ਉਹ ਰਸਨਾ ਨੂੰ। ਗੁਰਬਾਣੀ ਵਿੱਚੋਂ ਅਸੀਂ ਸਭ ਗੱਲ ਦਾ ਜਵਾਬ ਲੈਣਾ। ਗੁਰੂ ਕਹਿੰਦੇ ਨੇ ਰਸਨਾ ਜਪੇ ਨਾ ਨਾਮ, ਰਸਨਾ ਜਪੇ ਨਾ ਨਾਮ, ਦਿਲ ਦਿਲ ਕਰ ਕੱਟੀਐ। ਜੇ ਇਹ ਰਸਨਾ ਰਾਮ ਨਹੀਂ ਜਪਦੀ ਇਹਨੂੰ ਟੁਕੜੇ ਟੁਕੜੇ ਕਰਕੇ ਸੁੱਕ ਦਿਓ। ਮੁੱਖ ਮੈਂ ਭਰ ਹੋਣਾ ਚਾਮ ਗੁਰਬਾਣੀ ਦੇ ਤੁਕੇ, ਮੂੰਹ ਵਿੱਚ ਇੱਕ ਚੰਮ ਦਾ ਟੁਕੜਾ ਰੱਖੀ ਰੱਖਣ ਦਾ ਕੀ ਫਾਇਦਾ, ਜੇ ਇਹਨੇ ਕੰਮ ਕੋਈ ਨਹੀਂ ਕਰਨਾ। ਗੁਰਬਾਣੀ ਕਹਿੰਦੀ ਮੁੱਖ ਮੈਂ ਭਰ ਹੋਣਾ ਚਾਮ, ਮੂੰਹ ਵਿੱਚ ਚੰਮ ਦਾ ਟੁਕੜਾ ਐਵੇਂ ਰੱਖੀ ਕਰਨਾ, ਤਿਲ ਤਿਲ ਕਰ ਕੱਟੀ, ਛੋਟਾ ਛੋਟਾ ਕਰਕੇ ਕੱਟ ਕੇ ਟੁਕੜੇ ਕਰਕੇ ਬਾਹਰ ਸੁੱਟ ਹੈ। ਰਸਨਾ ਜਪੇ ਨਾ ਨਾਮ, ਹੁਣ ਕਿਹੜੀ ਅਜੀਬ ਗੱਲ ਹੈ। ਇਹਦਾ ਮਤਲਬ ਜਪਣ ਲਈ ਰਸਨਾ ਚਾਹੀਦੀ। ਹੁਣ ਦੂਜੇ ਪਾਸੇ ਆ ਜਾਓ, ਤੂੰ ਅਣਰਸ ਰਾਜ ਰਹੀ ਤੇਰੀ ਪਿਆਸ ਨਾ ਜਾਏ। ਹੁਣ ਰਸਨਾ ਦਾ ਲਫ਼ਜ਼ ਤਾਂ ਰਸ ਤੋਂ ਹੀ ਪੈਦਾ ਹੋਇਆ ਨਾ, ਆਣ ਰਸਾ ਜੇਤੇ ਤੈ ਚਾਖੇ। ਇਹਦਾ ਮਤਲਬ ਰਸਨਾ ਦੇ ਵੀ ਦੋ ਹਿੱਸੇ ਹੋ ਗਏ, ਜਿਵੇਂ ਕੱਲ ਰਾਤ ਦੇ ਲਫ਼ਜ਼ ਹਨ ਵੀ ਦੇਹ ਦੇ ਵੀ ਦੋ ਹਿੱਸੇ ਹੋ ਗਏ, ਇੱਕ ਉਹ ਜਿਹੜੀ ਨਿਸਫਲ ਹੈ, ਇੱਕ ਉਹ ਜਿਹਨੂੰ ਦੇਵਤੇ ਵੀ ਮੰਗਦੇ ਨੇ। ਦੋ ਪੱਖ ਦੋ ਪਹਿਲੂ ਹੋ ਗਏ, ਹੁਣ ਉਸ ਦੋ ਪਹਿਲੂ ਰਸਨਾ ਤੇ ਵੀ ਆ ਗਏ। ਹੁਣ ਇਹ ਖਿਆਲ ਕਰਿਓ, ਜਪਣਾ ਹੋਰ ਚੀਜ਼ ਹੈ, ਕਿਸੇ ਚੀਜ਼ ਨੂੰ ਖਾਣਾ ਚੱਖਣਾ ਹੋਰ ਚੀਜ਼ ਹੈ, ਆਣ ਰਸਾ ਜਿੱਤੇ ਤੇ ਚੱਖੇ। ਪਰ ਉਹਦਾ ਰਸ ਕੀ ਹੈ ਇਹਦਾ ਫੈਸਲਾ ਜ਼ਬਾਨ ਨਹੀਂ ਕਰਦੇ, ਭੁਲੇਖੇ ਚ ਲੈ ਲਿਓ ਜਿਹੜੀ ਚੀਜ਼ ਸਾਡੇ ਵਿਚਾਰ ਵਾਲੀ। ਜੇ ਕਹੀਏ ਨਾ ਵੀ ਇਹ ਜ਼ਬਾਨ ਇਹ ਰਸਨਾ ਰਸ ਦਾ ਫੈਸਲਾ ਕਰਦੀ ਹੈ, ਬਿਲਕੁਲ ਨਹੀਂ। ਉੱਥੇ ਕਰਦੀ ਹੈ ਹੋਸ਼ ਗਿਆਨ ਚੇਤਨਾ, ਗੱਲ ਫਿਰ ਉੱਥੇ ਆ ਜਾਂਦੀ ਹੈ। ਇੱਕ ਆਦਮੀ ਬੇਹੋਸ਼ ਪਿਆ, ਬੇਹੋਸ਼ ਪਿਆ, ਹੋਸ਼ ਨੇ ਜਾਂ ਮਤਲਬ ਅਸੀਂ ਉਸ ਹੋਸ਼ ਨੂੰ ਨਾ ਛੱਡੀਏ, ਬਾਂਦਰਾ ਹੋ ਗਿਆ, ਉਹਦੀ ਚੇਤਨਾ ਖਤਮ ਹੋ ਗਈ, ਉਹ ਭੋਜਨ ਛੱਕ ਰਿਹਾ ਹੋਵੇ,
ਉਹਨੂੰ ਪੁੱਛੋ ਵੀ ਇਹਦਾ ਕੀ ਸਵਾਲ ਹੈ, ਬਾਬਾ ਰਾਣੀ ਦੱਸ ਸਕਦੇ ਨੇ। ਬੇਹੋਸ਼ ਪਏ ਦੇ ਮਨੁੱਖ ਦੇ ਮੂੰਹ ਵਿੱਚ ਕੋਈ ਤਰ੍ਹਾਂ ਤਰ੍ਹਾਂ ਦੇ ਸਵਾਦ ਦੇ ਤੇ ਵੱਖਰੇ ਵੱਖਰੇ ਭੋਜਨ ਪਾਈ ਜਾਓ, ਉਹਨੂੰ ਪਤਾ ਨਹੀਂ ਲੱਗਦਾ। ਬੇਹੋਸ਼ ਨਹੀਂ, ਚੇਤਨ ਤਾਂ ਕੋਈ ਨਹੀਂ। ਹੁਣ ਜ਼ਬਾਨ ਤੇ ਤਾਂ ਉਹ ਕੌੜਾ ਵੀ ਮਿੱਠਾ ਵੀ ਭੋਜਨ ਗਿਆ, ਜੇ ਅਸੀਂ ਇਸ ਜ਼ਬਾਨੀ ਨੂੰ ਕੱਟਿਆ ਜਾ ਸਕਦਾ। ਇਹਦਾ ਮਤਲਬ ਵੱਖਰੀਆਂ ਵੱਖਰੀਆਂ ਦੋ ਚੀਜ਼ਾਂ ਨੇ, ਜਿਹਨੂੰ ਕੱਟਿਆ ਜਾ ਸਕਦਾ ਉਹ ਤਾਂ ਹੈ ਜ਼ਬਾਨ ਦਾ ਉਹ ਟੁਕੜਾ, ਕਿਉਂਕਿ ਕੱਟਿਆ ਤੇ ਉਹੀ ਜਾਣਾ। ਰਸਨਾ ਜਪੇ ਨਾ ਨਾਮ ਤਿਲ ਤਿਲ ਕਰ ਕੱਟੀਏ, ਜਿਹੜੀ ਕੱਟੀ ਜਾਣ ਵਾਲੀ ਚੀਜ਼ ਹੈ ਉਹ ਤਾਂ ਮਾਸ ਦਾ ਟੁਕੜਾ, ਪਰ ਜਿਹੜੀ ਰਸ ਮਾਣਨ ਵਾਲੀ ਚੀਜ਼ ਹੈ ਜਿਹਨੇ ਪਛਾਣ ਕਰਨੀ ਹੈ ਉਹ ਮਾਸ ਦਾ ਟੁਕੜਾ ਨਹੀਂ, ਉਹ ਗਿਆਨ ਹੈ। ਜਦੋਂ ਬੇਹੋਸ਼ ਹੁੰਦਾ ਮਨੁੱਖ ਕਿ ਮੂੰਹ ਚੋਂ ਦੇ ਜ਼ਬਾਨ ਨਹੀਂ ਹੁੰਦੀ, ਜੇ ਭਲਾ ਮਨੁੱਖ ਬੇਹੋਸ਼ ਹੋ ਜਾਏ ਜ਼ਬਾਨ ਤਾਂ ਮੂੰਹ ਚ ਰਹਿੰਦੀ, ਉਹਦੇ ਵਿੱਚ ਕੌੜਾ ਜਾਂ ਮਿੱਠਾ ਭੋਜਨ ਪਾ ਦਿਓ, ਉਹਨੂੰ ਕੋਈ ਸਵਾਦ ਆਉਂਦਾ ਉਹ ਪਰਖ ਕਰ ਸਕਦਾ, ਕਿਉਂਕਿ ਪਰਖ ਤਾਂ ਕਰਨੀ ਸੀ ਗਿਆਨ ਨੇ ਚੇਤਨਤਾ ਨੇ। ਜਿਹੜੀ ਵੀ ਪਰਖ ਹੁੰਦੀ ਹੈ ਉਹ ਜੀਵਨ ਵਿੱਚ ਹੁੰਦੀ ਹੈ, ਉਹ ਜ਼ਬਾਨ ਵਿੱਚ ਨਹੀਂ। ਜ਼ਬਾਨ ਤਾਂ ਕੁਝ ਦਾ ਹਿੱਸਾ ਹੈ, ਜੀਵਨ ਤਾਂ ਸਭ ਵਿੱਚ ਹੈ, ਕੁਝ ਵਿੱਚ ਨਹੀਂ। ਉਹਨੂੰ ਬੱਚੇ ਘਰਾਂ ਵਿੱਚ ਲੋਕ ਹੱਥ ਫੜੀ ਫਿਰਦੇ ਨੇ, ਕੋਈ ਕੁਝ ਤੋਂ ਉਹਨੂੰ ਡਰਦਾ, ਸਭ ਦੇ ਨੇੜੇ ਨਹੀਂ ਜਾਂਦਾ, ਦੋਵਾਂ 'ਚ ਫਰਕ ਹੈ। ਜ਼ਬਾਨ ਹੈ ਨਾ ਇਹ ਇਕੱਲੀ ਕੁੰਜ ਹੈ, ਹਾਂ ਇਹਦੀ ਜ਼ਰੂਰਤ ਇਸ ਲਈ ਹੈ ਕਿਉਂਕਿ ਇਹਦਾ ਸੰਬੰਧ ਸੱਪ ਨਾਲ ਜੁੜਿਆ ਹੋਇਆ ਹੈ। ਇਹਨੇ ਸਾਬਤ ਕਰਨਾ ਕਿ ਸੱਪ ਹੈ। ਜਦੋਂ ਤੋਂ ਜ਼ਬਾਨ ਤੋਂ ਵਾਹਿਗੁਰੂ ਵਾਹਿਗੁਰੂ ਜੁੜੇ ਜੁੜ ਕੇ ਕਹੇਗਾ ਨਾ, ਤਾਂ ਉਹਦਾ ਮਤਲਬ ਇਹ ਨਹੀਂ ਕਿ ਤੇਰੀ ਜ਼ਬਾਨ ਦਾ ਕਿਹਾ ਹੋਇਆ ਵਾਹਿਗੁਰੂ ਵਾਹਿਗੁਰੂ ਤੱਕ ਪਹੁੰਚ ਗਿਆ, ਬਿਲਕੁਲ ਨਹੀਂ। ਜੇ ਅੰਦਰ ਜੀਵਨ ਦੇ ਵਿੱਚ ਨਹੀਂ ਪ੍ਰਵੇਸ਼ ਕੀਤਾ, ਕਿਉਂਕਿ ਜੀਵਨ ਤਾਂ ਸਭ ਹੈ, ਜੇ ਉਹ ਵਾਹਿਗੁਰੂ ਜੀਵਨ ਵਿੱਚ ਪ੍ਰਵੇਸ਼ ਨਹੀਂ ਕੀਤਾ, ਕਿਉਂਕਿ ਜੀਵਨ ਵਿੱਚ ਜਿਹੜਾ ਪ੍ਰਵੇਸ਼ ਕਰਨਾ ਹੈ ਉਹ ਸਰੀਰ ਨੇ, ਜੇ ਸਰੀਰ ਹੋਵੇ ਤਾਂ ਕੱਟਿਆ ਜਾਏ। ਇਸਲਈ ਕਹਿ ਤਾਂ ਮੁੱਖ ਮੈਂ ਭਲੋ ਨਾ ਚਾਹ ਤਿਲ ਤਿਲ ਕਰ ਕੱਟੀਏ, ਉਹ ਜ਼ਬਾਨ ਹੋਰ ਹੈ ਜਿਹੜੀ ਵਾਹਿਗੁਰੂ ਵਾਹਿਗੁਰੂ ਕਹਿੰਦੀ ਹੈ ਤੇ ਸਾਨੂੰ ਸੁਣਦਾ, ਤੇ ਉਹ ਜ਼ਬਾਨ ਹੋਰ ਹੈ ਜਿਹੜੀ ਉਹਨੂੰ ਚੱਖਦੀ ਹੈ, ਉਹ ਹੈ ਚੇਤਨਤਾ ਨਾਲ ਜੁੜੀ ਹੋਈ। ਇਕੱਲੀ ਜ਼ਬਾਨ ਕੁਛ ਨਹੀਂ ਜਿੰਨੀ ਦੇਰ ਚੇਤਨਤਾ ਨਾਲ ਨਹੀਂ ਜੁੜਦੀ, ਉਹ ਕਿਸੇ ਕਿਸਮ ਦਾ ਕੋਈ ਰਸ ਨਹੀਂ ਜੇ ਪਰਖ ਸਕਦੀ। ਸਮਝਣ ਵਾਲੀ ਗੁਰਮਤ ਦੀ ਗੱਲ ਜਿਹੜੀ ਗੁਰਬਾਣੀ ਵਿੱਚ ਅਸੀਂ ਸਮਝਦੇ, ਜੇ ਅਸੀਂ ਜ਼ਬਾਨੋਂ ਕੇਵਲ ਤੇ ਕੇਵਲ ਰਾਮ ਰਾਮ ਕਹੀਏ, ਗੁਰੂ ਸਾਹਿਬ ਨੇ ਇਸੇ ਲਈ ਫੈਸਲਾ ਦੇ ਦਿੱਤਾ ਕਹਿ ਲਈਏ ਸਮਝੇਗੀ, ਬਿਲਕੁਲ ਨਹੀਂ। ਰਾਮ ਕੀ ਹੈ, ਵਾਹਿਗੁਰੂ ਕੀ ਹੈ, ਉਹ ਸਮਝੇਗਾ ਗਿਆਨ, ਤੇ ਗਿਆਨ ਅਦਿੱਖ ਹੈ, ਗਿਆਨ ਸਥੂਲ ਨਹੀਂ, ਗਿਆਨ ਸੂਕਸ਼ਮ ਹੈ, ਉਹ ਤਨ ਵਿੱਚ ਨਹੀਂ ਉਹ ਮਨ ਵਿੱਚ ਰਹਿੰਦਾ ਹੈ। ਇਸੇ ਲਈ ਗੁਰੂ ਨੇ ਆਪਣੀ ਰਸਾਂ ਤੋਂ ਬਾਰ ਬਾਰ ਇੱਕ ਸਮਝਾ ਦਿੱਤੀ, ਕਹਿਣ ਲੱਗੇ ਮਨ ਸਮਝਾ ਮਨ ਪੜੀ ਹੈ ਗਿਆਨ
मन्ना में तन्ने तन्ने तंटा कौन जा हाँ कौन जा ये साबित कर दे ये केंद्र संबंध सपना है तंटा ये साबित कर दे तंटा इस गलत का प्रतीक है कि तन मिले है इसलिए बख्शिश करके इन दे विच गुरु ज्ञान भी बख्शेगा तन दे विच मन तन मैं मनुआ इसे नहीं कहता बनी तन मैं मनुआ मन मैं सच्चा सो सच्चा मेरे सच्चे राचा तन विच मन है तन साबित कर रहे हैं देखो मन भी है इन्हें ज्ञान देता जा सकता है मन समझा बनता कछुआ कहते हैं जिंदे को तन नहीं उनके को मन भी नहीं तो जिंदे को मन नहीं उन्हें ज्ञान की दोगे क्योंकि मन को समझाने वास्ते तो ज्ञान है जिंदे को तन ही नहीं और देखो तो अच्छे दस बन चुके हैं जिंदे को तन नहीं उन संभालना क्यों है तन तो क्यों करो ने बाणी कुछ कह देता है जिस नानक सो प्रभु सिमरी है तिस देही को पाल लफज कहते हैं लगे जेड़ी देही रब नू सिमरन दा एक साधन मन ते ज्ञान नू अपने अंदर टिकाण दा साधन बनदी है उस देही नू भी संभाल नानक सो प्रभु सिमरी है तिस देही को पाल क्योंकि जिंदे को तन है ओदे कोल ही मन है तन नहीं ओदे कोल तरला हिस्सा भी किथे जिंदे को मन ही कोई नहीं उन्होंने समझाना की है समझाना तो मन है ते ज्ञान ने भी मन में ही टिक ला इसे नहीं बाबा गुरु ने बाणी में कह देता राम राम सब ਤਣ ਦੇ ਰਾਤ ਦੇ ਲਫ਼ਜ਼ ਤੋਂ ਦੋ ਹਿੱਸੇ ਹੋ ਗਏ ਸਨ ਇੱਕ ਉਹ ਜਿਹੜਾ ਮਿੱਟੀ ਹੈ ਉਹਨੂੰ ਭਾਵੇਂ ਤਿਲ ਤਿਲ ਕਰ ਕੱਟ ਗਏ ਇੱਕ ਉਹ ਜਿਹੜਾ ਭਾਈ ਪ੍ਰਾਪਤ ਮਨ ਫਗੜੀ ਆ ਗੋਬਿੰਦ ਮਿਲਣ ਕੀ ਹੈ ਤੇਰੀ ਭਰੀ ਆ ਅਵਰ ਕਾਜ ਤੇਰੇ ਕਿਤੇ ਨਾ ਕੰਮ ਮੇਰੇ ਸਾਥ ਸੰਗਤ ਭਰੀ ਕੇ ਬਣ ਇਹਨੂੰ ਫੈਸਲਾ ਕਰ किस देही नूं पाल रहे लै सोच केवल चम दी मिट्टी दी बनी हुई देही नूं पाल रहे कि उस देही नूं पाल रहे जिस देही को सिमरै देव सो देही भजन किसे भजो गोविंद भूल मनस का मानस जन्म का यही लाओ उनका ख्याल रख कि जब लग जरा रोग नहीं आया उन ध्यान दे ਉਹਨੂੰ ਮੌਤ ਤੋਂ ਬਚਾ ਉਹਨੂੰ ਐਕਸੀਡੈਂਟ ਤੋਂ ਬਚਾ ਤੂੰ ਕਹਿ ਰਿਹਾ ਜਬ ਲਗ ਜਰਾ ਰੋਗ ਨਹੀਂ ਆਇਆ ਜਬ ਲਗ ਕਾਲ ਗ੍ਰਸੀ ਨਹੀਂ ਕਾਇਆ ਜਬ ਲਗ ਵਿਕਲ ਭਈ ਨਹੀਂ ਬਾਣੀ ਭਜ ਲੈ ਰਹੇ ਮਨ ਸਰ ਤੂੰ ਕਿਉਂ ਤੇ ਕੋਈ ਕਾਜ ਹੈ ਨਾ ਉਹ ਕਾਜ ਹੈ ਤਨ ਵਿੱਚ ਮਨ ਤੇ ਮਨ ਮੈਂ ਸੱਚਾ ਗਿਆਨ ज्ञान ने मन विच टिकना है गुरु ने बार बार एक थान ते अनेक एग्जाम्पल दे के समझाया कह लगे ऊपर हाट हाट पर आला आले भीतर थाती घर दे अंदर घर है घर दे अंदर घर है ਬਾਹਰਲੇ ਘਰ ਤੇ ਤਾਂ ਕੇਵਲ ਨੇਮ ਪਲੇਟ ਹੀ ਬਾਹਰਲੇ ਦਰਵਾਜ਼ੇ ਤੇ ਤਾਂ ਕੇਵਲ ਨੇਮ ਪਲੇਟ ਲੱਗੀ ਹੈ ਫਲਾਣੇ ਦਾ ਘਰ ਹੈ ਇਹ ਜਿਹੜਾ ਤਨ ਹੈ ਨਾ ਇਹ ਤਾਂ ਕੇਵਲ ਨੇਮ ਪਲੇਟ ਦੱਸਦਾ ਵੀ ਇਹ ਮਨੁੱਖ ਦਾ ਤਨ ਹੈ ਨੇਮ ਪਲੇਟ ਇਹਦੇ ਅੰਦਰ ਮਨ ਹੈ ਕਿ ਨਹੀਂ
ਇਹ ਅੰਦਰ ਵੜ ਕੇ ਪਤਾ ਲੱਗਣਾ ਬਾਹਰ ਤਾਂ ਕੇਵਲ ਮੇਵ ਬੇਟਾ ਦੱਸਦਾ ਹੈ ਵੀ ਇਹ ਕਰ ਕੇ ਗਿਆ ਬਸ ਤਨ ਤਾਂ ਸਿਰਫ ਇੰਨਾ ਹੀ ਸਾਬਤ ਕਰਦਾ ਮਨੁੱਖ ਦਾ ਤਨ ਪਰ ਜਦੋਂ ਅੰਦਰ ਵੜੇਗਾ ਕਈ ਵਾਰੀ ਕੀ ਵੇਖੇਗਾ ਕਰਤੂਤ ਪਸ਼ੂ ਕੀ ਮਨਸ ਜਾਤ ਬਾਹਰੋਂ ਮਨੁੱਖ ਦਾ ਤਨ ਸਮਝੇ ਅੰਦਰ ਮਨੁੱਖ ਨਹੀਂ ਮਨ ਕੋਈ ਨਹੀਂ ਤੇ ਜੇ ਮਨ ਕੋਈ ਨਹੀਂ ਤੇ ਸਮਝਾਵੇਗਾ ਕਿਹਨੂੰ ਆ ਸਾਰਾ ਕੁਝ ਜਿੰਨਾ ਅਡੰਬਰ ਹੈ ਧਰਮ ਸ਼ਾਸਤਰਾਂ ਦਾ ਤੇ ਧਰਮ ਗ੍ਰੰਥਾਂ ਦਾ ਸਾਰਾ ਮਨ ਨੂੰ ਸਮਝਾਉਣ ਕਾਰਨ ਮਨ ਸਮਝਾਉਣ ਕਾਰਨ ਕਛੀਏ ਕੋ ਪੜੀ ਕਛੂ ਕੋ ਪੜੀ ਗਿਆਨ ਲੋ ਇਹੋ ਚੀਜ਼ ਸਮਝਣ ਵਾਲੀ ਹੈ ਰਸਨਾ ਵਿੱਚ ਤੇ ਇਹੋ ਚੀਜ਼ ਬਾਬਾ ਕਬੀਰ ਜੀ ਦੇ ਰਾਗ ਦੇ ਵਿਚਾਰ ਵਿੱਚ ਕਹਿਣ ਲੱਗੇ ਇਸ ਜ਼ਬਾਨ ਨੂੰ ਰਸਨਾ ਦੀ ਵੀ ਲੋੜ ਹੈ ਇਸ ਰਸਨਾ ਦੀ ਵੀ ਕਿਉਂਕਿ ਇਹਦਾ ਕੰਮ ਹੈ ਤੁਹਾਡਾ ਭੋਜਨ ਅੰਦਰ ਪਹੁੰਚਾ ਦੇਣਾ ਬਸ ਇਹ ਚੱਕਦੀ ਬਿਲਕੁਲ ਨਹੀਂ ਇਹ ਫੈਸਲਾ ਬਿਲਕੁਲ ਨਹੀਂ ਦਿੰਦੀ ਇਹ ਕੌੜਾ ਭੋਜਨ ਹੈ ਕਿ ਮਿੱਠਾ ਭੋਜਨ ਹੈ ਇਹ ਤਾਂ ਹੋਸ਼ ਦਿੰਦੀ ਇਹ ਤਾਂ ਗਿਆਨ ਦਿੰਦਾ ਜਿਸ ਦੇ ਅੰਦਰੋਂ ਚੇਤਨਾ ਖਤਮ ਹੋ ਜਾਏ ਪਾਗਲ ਹੋ ਜਾਏ ਬੇਹੋਸ਼ ਹੋ ਜਾਏ ਬਾਂਬਰਾ ਹੋ ਜਾਏ ਉਸ ਮਨੁੱਖ ਨੂੰ ਤਰ੍ਹਾਂ ਤਰ੍ਹਾਂ ਦੇ ਭੋਜਨ ਥਾਲ ਕੇ ਪਰੋਸ ਕੇ ਰੱਖਦੇ ਉਹਨੂੰ ਕੋਈ ਪਤਾ ਨਹੀਂ ਕੀ ਕਿਉਂਕਿ ਰਸਤਾ ਰਸਨਾ ਜਿਹੜੀ ਹੈ ਉਹਨੇ ਰਸ ਨਹੀਂ ਚੱਖਣਾ ਉਹਨੇ ਫੈਸਲਾ ਨਹੀਂ ਕਰਨਾ ਉਹ ਤਾਂ ਅੰਦਰ ਬੈਠੇ ਹੋਏ ਉਸ ਗਿਆਨ ਰੂਪੀ ਚੇਤਨਾ ਨੇ ਕਰਨਾ ਉਹ ਜਿੰਨੀ ਦੇਰ ਅੰਦਰ ਹੈ ਉਨੀ ਦੇਰ ਹੀ ਮਨੁੱਖ ਖਾਧੇ ਨੂੰ ਪਰਖ ਕੇ ਜ਼ਬਾਨ 'ਤੇ ਟਿਕਣ ਦੀ ਦੇਰ ਹੈ ਉਸੇ ਵੇਲੇ ਉਹ ਦੱਸ ਦਿੰਦਾ ਹੈ ਕੌੜਾ ਭੋਜਨ ਹੈ ਕਿ ਮਿੱਠਾ ਭੋਜਨ ਹੈ ਇਹਦੇ 'ਚ ਨਿਮਕ ਜ਼ਿਆਦਾ ਹੈ ਕਿ ਨਿਮਕ ਥੋੜ੍ਹਾ ਮਿੰਟਾਂ ਵਿੱਚ ਰਸ ਜਿੰਨੇ ਨੇ ਉਹ ਚੱਖਦਾ ਹੈ ਗੁਰੂ ਕਹਿੰਦੇ ਨੇ ਬਸ ਇਸ ਲਈ ਇਸ ਰਸਨਾ ਨੂੰ ਕੇਵਲ ਇੱਕ ਪੈਗਾਮ ਦੇਣ ਵਾਲਾ ਸਮਝ ਇਹ ਰਸ ਨਹੀਂ ਬਣਾ ਸਕਦੀ ਜਿਹੜਾ ਨਾਮ ਦਾ ਰਸ ਹੈ ਉਹ ਵੀ ਤੇਰੀ ਚੇਤਨਾ ਨੇ ਤੈਨੂੰ ਦਿੱਤੇ ਹੋਏ ਗੁਰੂ ਦੇ ਗਿਆਨ ਨੇ ਬਖਸ਼ ਕੇ ਦੇਣਾ ਜੇ ਤੂੰ ਆਖੇ ਸਿਰਫ ਜ਼ਬਾਨੋਂ ਵਾਹਿਗੁਰੂ ਵਾਹਿਗੁਰੂ ਕਹੀ ਜਾਏ ਤੇ ਤੇਰੇ ਅੰਦਰ ਰਸ ਪਤਾ ਲੱਗ ਜਾਏ ਬਿਲਕੁਲ ਨਹੀਂ ਇਹੋ ਗੱਲ ਗੁਰੂ ਸਮਝਾਉਣਾ ਚਾਹੁੰਦੇ ਇਕੱਠੀਆਂ ਹੋ ਜਾਣ ਗੁਰਮਤ ਦੀ ਕਸਵੱਟੀ ਤੇ ਪਰਖਿਆ ਹੋਇਆ ਗਿਆਨ ਤੇ ਜ਼ਬਾਨ ਦੋ ਚੀਜ਼ਾਂ ਇਕੱਠੀਆਂ ਬੋਲਣ ਲੱਗਿਆਂ ਮਨੁੱਖ ਨੂੰ ਪਤਾ ਹੋਵੇ ਮੈਂ ਕੀ ਬੋਲ ਰਿਹਾ ਜੇ ਮੈਂ ਵਾਹਿਗੁਰੂ ਆਖ ਰਿਹਾ ਤੇ ਉਹ ਵਾਹਿਗੁਰੂ ਕੀ ਹੈ ਉਹਦਾ ਰਸ ਸਵਾਦ ਇਹ ਸਾਰੀ ਚੀਜ਼ ਤਾਂ ਗਿਆਨ ਨੇ ਬਖਸ਼ਣੀ ਹੈ ਇਸੇ ਲਈ ਕਹਿਣ ਲੱਗੇ ਤੁਸੀਂ
तन ते मन दोहां दी लोड है। जे तन दी लोड ना होवे तां संसार ही नहीं चल सकदा। ਲੰਬਦਾਸਨ ਬੱਚੇ ਪਹਿਲਾਂ ਸ਼ੌਕ ਪੜ ਰਿਹਾ ਸੀ ਕਰ ਇਸ਼ਨਾਨ ਸਿਮਰ ਪ੍ਰਭਾਪਨਾ ਅਗਲੇ ਪਾਸੇ ਕੀ ਲਫ਼ਜ਼ ਸਨ ਮਨ ਤਨ ਦੋਵਾਂ ਦਾ ਨਾਂ ਸੀ ਮਨ ਤਨ ਭੈ ਅਰੋਗਾ ਕਿਉਂ ਕਿਉਂਕਿ ਦੋਵੇਂ ਮਿਲ ਕਰਕੇ ਉਪਜੇ ਰਾਮ ਨਾਮ ਸੰਯੋਗ तन ते मन दोहां दी संभाल सिर्फ तन दी संभाल जिहड़ी है वह इत्थे आके रुक जांदी है कि इस मिट्टी दे तन नूं सिर्फ ना संभाल इहदे काज नूं संभाल जे वह काज इहदे कोल नहीं तां मुख में भरो ना चाम तिल तिल कर कटिए रसना जपे ना नाम तिल तिल इहदा अपना काज है पर इसे तरह वो काज जेड़ा है उनका स्वाद उनका रस का फैसला जेड़ा है वो ज्ञान ने करना है वो गुरु को मिलना है। आप रोज पढ़ने कुंभे बद्धा जल रहे जल बिन कुंभ न होए ज्ञान का बद्धा मन रहे गुर बिन ज्ञान न होए। इसलिए गुरु शब्द गुरु का बख्शिया होया ज्ञान जेड़ा ਉਹ ਜੀਵਨ ਦੇ ਤਨ ਨਾਲ ਸੰਭਾਲ ਕੇ ਰੱਖਣਾ ਜਿਹਨੂੰ ਅਸੀਂ ਆਖਦੇ ਹਾਂ ਸਿੱਖੀ ਕੇਸਾਂ ਸਵਾਸਾਂ ਸੰਗ ਨਿਭਾਈਏ ਕਿਉਂਕਿ ਸਵਾਸ ਦਾ ਸੰਬੰਧ ਤਨ ਨਾਲ ਹੈ। ਗੁਰੂ ਬਖਸ਼ਿਸ਼ ਕਰੇ ਤਨ ਅਤੇ ਮਨ ਸਾਡੇ ਦੋਨੋਂ ਅਰੂਹ ਹੋਣ। ਇਹਨਾਂ ਸ਼ਬਦਾਂ ਨਾਲ ਮਾਤਾ ਗਿਆ ਚਿੱਕਾ ਫਤਿਹ ਬਣਾਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ।